सत श्री अकाल जी सारिया स्वागत है जी अपनी एक होर नवी वीडियो च। लो जी बई जिथे कल जूआ फार्म टुटिया था ना वो खेत बगलिया होया था घेरा बस उस लाती हूँ लाए तो बाद है ना इधर अपने मशीन चलती है जी साइन ढिलों फार्म की ये बई अपने है ना डबरे तो हाँ इन्हों की मशीन है बहुत सोहनी मशीन है जी है ना अपने काम साफ सुथरा करती है। बाकी चल भी अपने वाली भी इधर लाता बाबे का नाम लेके लीवर इधर बई उन्हें सीपा खोली जाने आओ जी इधर बई उन्होंने करके सीपा साफ चलाती उधर अपने वाली राणी बराबर ही चल दी जो ये कट्ठिया ही इन्हों को भी बई मक्की ऐतकी टांडा ना बई आप कहना तो कहना बई ऐतकी टांडा सुकया नहीं है ना नहीं रेक साल टांडा एन पापड़ बन जाता और ऐतकी मीह मूह ज्यादा पैण करके ना थोड़ा जहा माल जरा हरा ही रहा नहीं पिछले साल की तो मक्की एन सुकी पी थी कहना पाला टांडा सुकया पै ना ए सुकया पै था बस वो करके फिर है ना थोड़ा जहा ऐतकी मशीनों है तो नुकसान ही हाँ टांडे का हरे का नहीं बई सुा डांडा है ना भजी फरना मशीन ने हरा डांडा एक बढ़ के बिच भी जाता है ये भी आप नोट करिए गल है ना जो सुा डांडा वह बई बार थले छिड़ी जाती है देखो जोड़ा हरा डांडा ना वह तुका जहा टुट के बिच चली जाता किसी ना किसी लोट है देखो पिछे इन्ना माल शराब अकड़ा बनी आना जहाँ सीपा बना करके जो कचरा है ना फिर माड़ा मोटा टैंक के आ ही जाता बाकी घेरा बई को भी चंगा है बड़ा अपने कोल भी इधर है चार पाँच बिघिया का बाकी साडा कालू बाई पिंड चू गया लेबर का पता कर गया वो आही ट्रैक्टर नाल बई खेती करी जाना लोर एचर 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 छोटी छोटिया ट्रालिया इन्हों बेड लाए हुए हैं ना बड़ा वधिया बई दिल इधर आ गया ना रौनक ना मैं कहना दिल इन्ना वधिया लगता कि पिंड की जमें ही याद नहीं आती क्यों कितों पंजाबी बहुत आ एक अपने फार्म करके है ना भी इधर चलो उन्होंने वधिया गलबात अपनी रहना सहना खाना पानी पंजाबियों वाला हो गया ये चीज़ों का बहुत फर्क पै जाता चलो बाकी आज भी कालू मिलाने फिर चलूगा। हाँ जी मैं तो बच गया भाजी मरजना था और भाई होर भी चो तो स्यापा ही कर लिया बड़ा पानी है जी और यार राह है नहीं ट्रैक्टर ट्रूटर वाले राह है मशीन निकलो बिच गिर गया तो क्या हाल हो गया ये तो है भाई बाबे दी कृपा रही बचे रह गए नुना नहीं थोड़ा माड़ी मोटी कण मण जी हुई है खड़ा भाजी कंडा कर लो पुत्तो हाँ हम तो पचाया वधिया बाबे की कृपा ने जी वधिया रहे मौसम इदा का जी इदा का मौसम ही रहे ठंडा तो पर उदा वा भाई कंडे कढ़ने पैने पी दे विच आ गए सही गल आ कर भाई कंडे नहीं पता भी इन्हें कढ़न गए नहीं बिच टुट जाना आ कंडा पूरा बड़ा वधिया देख सही है जी यही टुट गई बड़ा डूंगा ही जिथे बई डिगे हूं बारो उतरो पार तो होना ही बई आप भी इन्होंने कि पानी किन्ना सी खड़ा जैदी पार करना पिया उतर के औखा ही आ जिन्ने वाली नुकसान बाई होया इतो ही होया जिन्ने वाली नुकसान होया इतो ही होया जिन्हें अपना गड्डी का नुकसान होया इतना ही हो
ਇੱਧਰ ਦੇ ਲਓ ਜੀ ਮੱਕੀ ਮੱਕੀ ਸਾਰੇ ਕਦੇ ਖੜੀ ਪਈ ਹੈ ਇੱਥੋਂ ਲੈ ਗਏ ਮੱਕੀ ਓ ਚੱਕਰ ਮੱਕੀ ਮੱਕੀ ਖੜੀ ਹੈ ਜੀ ਉਹ ਖੜੀ ਆਪਣੀ ਰਾਣੀ ਆਹ ਖੜੀ ਹੈ ਜੀ ਹਾਂਜੀ ਛਿੱਲੀਆਂ ਗਈਆਂ ਮਾਹਾਂ ਮੂਹਾਂ ਚਲੋ ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਹੈ ਨਾ ਅੱਗੇ ਵੀ ਕਈ ਵਾਰ ਇਹ ਹੋਇਆ ਪਰ ਆਇਆ ਵੀ ਸੱਟ ਪੇਟ ਦੇ ਬਚਾਅ ਰਹੇ ਹੋਰ ਕੁਛ ਨੀ ਉਹ ਬੱਚੀ ਹੈਂ ਬੇਰੀ ਨੀ ਤੀ ਉਹ ਕਿੱਕਰ ਦੀ ਕਿੱਕਰ ਨੂੰ ਕੰਡੇ ਹੀ ਹੁੰਦੇ ਆ ਹੋਰ ਕਿਆ ਹੁੰਦਾ ਰਾਤ ਥੋੜੀ ਜਿਹੀ ਮੀਂਹ ਨੇ ਹਨਾ ਕਰੀ ਕਲਮਣ ਜੀ ਮੈਨੂੰ ਤਾਂ ਇਹਦਾ ਮਾਂ ਲਾਇਆ ਵੀ ਮਿੱਤਰਾ ਵੀ ਜਿਹੜੇ ਹਿਸਾਬ ਗੱਲ ਇੱਕ ਵਾਰ ਤਾਂ ਬਹੁਤ ਆਇਆ ਮੋਟੇ ਮੋਟੇ ਕਣੇ ਜੀ ਹਨਾ ਹੋਰ ਮੈਨੂੰ ਆਪਣੀ ਟੈਨਸ਼ਨ ਘੱਟ ਮੈਨੂੰ ਮਸ਼ੀਨ ਦੀ ਜ਼ਿਆਦੇ ਮੈਂ ਕਿਹਾ ਜੀ ਮੀਂਹ ਪੈ ਗਿਆ ਉੱਥੇ ਤਾਂ ਮਸ਼ੀਨ ਵੀ ਨਹੀਂ ਨਿਕਲਣੀ ਕਿਉਂ ਬਾਈ ਮਿੱਟੀ ਆਈ ਜੀ ਹਨਾ ਇਹ ਜੇ ਤਾਂ ਇਹ ਕਿਹੜਾ ਸੁੱਕੀ ਸੁੱਕੀ ਜੇ ਸੁੱਕੀ ਲੋਹਾ ਗਿੱਲੀ ਗੋਹਾ ਬਸ ਜਦੋਂ ਇਹ ਗਿੱਲੀ ਆ ਫਿਰ ਤਾਂ ਤੁਹਾਡੇ ਮੋਟਰਸਾਈਕਲਾਂ ਦੇ ਮਗਰਾੜ ਆ ਨਾ ਟਾਇਰ ਛੱਡਣਾ ਹੀ ਨਹੀਂ ਜਦੋਂ ਹੋ ਗਈ ਇਹ ਸੁੱਕੀ ਫਿਰ ਭਾਵੇਂ ਥੋੜ੍ਹਾ ਕੁ ਕੁੱਟੀ ਚਲੋ ਇਹ ਜੀ ਮਿੱਟੀ ਆ ਇਹ ਬਾਕੀ ਅੱਜ ਉੱਥੇ ਤਾਂ ਆਪਾਂ ਦੂਜੇ ਪਿੰਡ 'ਚ ਆਏ ਹਾਂ ਇਹ ਨਾਲੇ ਪਿੰਡ ਆ ਕੋਈ ਉੱਥੇ ਵੱਢਣ ਆਏ ਹਾਂ ਇੱਥੇ ਲਾ ਕੇ ਦਿਹਾੜੀ ਫਿਰ ਹਨਾ ਅੱਜ ਹੈਗੇ ਉਰੇ ਕੰਮ ਦਿਹਾੜੀ ਦਾ ਹੀ ਆ ਲਾ ਕੇ ਦਿਹਾੜੀ ਆਪਾਂ ਫਾਰਮ 'ਤੇ ਚਲ ਜਾਣਾ ਮਸ਼ੀਨ ਉੱਥੇ ਹੈ ਨਾ ਹੁਣ ਜਿਹੜੀ ਮੱਕੀ ਦੀ ਸਾਰੀ ਵਿਕ ਗਈ ਉਹ ਵਧੀਆ ਰੇਟ ਗਾ ਲੱਗ ਗਈ ਉਹਨਾਂ ਦੀ 17-1800 17-1800 ਜਿਵੇਂ ਉਹਨੇ ਪੰਜਾਬ ਦੇ ਵਿੱਚ ਲੱਗਦੀ ਆ ਬਸ ਉਹ ਹਿਸਾਬ ਗੱਲ ਲੱਗੀ ਜਾਂਦੀ ਆ ਬਾਕੀ ਅੱਜ ਅੰਕਲ ਅਸੀਂ ਨਾਲ ਲਿਆਂਦਾ ਟਾਇਰ ਲੈ ਕੇ ਆਏ ਤੇ ਬਾਈ ਛੋਟਾ ਟਾਇਰ ਹੈ ਨਾ ਪੈਂਚਰ ਹੋ ਗਿਆ ਤਾ ਉਹ ਅੱਜ ਸਟਿੱਪਣੀ ਫਿਰ ਟੰਗੀ ਲਿਆ ਕੇ ਉੱਥੇ ਤੇ ਬਾਜੀ ਤੁਸੀਂ ਸਟੱਪੀ ਤੇ ਨਾਲ ਟੰਕੀ ਪੁੱਤ ਟਾਇਰ ਇੰਨਾ ਔਖਾ ਲੈ ਕੇ ਆਇਆ ਨਾ ਅੱਜ ਹੋਰ ਇੱਧਰ ਨੂੰ ਮੱਕੀ ਵੀ ਠੀਕ ਆ ਖੜੀ ਜੀ ਆ ਨਾ ਗਿਰੀ ਨਹੀਂ ਹੋਈ ਹੈ ਹਾਂ ਨਹੀਂ ਠੀਕ ਆ ਅੱਜ ਲੋ ਸੋਆਬੀਨ ਕਿੰਨੀ ਜੰਮ ਗਈ ਬਾਈ ਪਹਿਲੀ ਖੇਤ ਦੇ ਵਿੱਚ ਲਾਈ ਤੀ ਮਸ਼ੀਨ ਬਸ ਲਾ ਕੇ ਅਜੇ ਆਈ ਖੇਤ ਵੱਢਿਆ ਤਾ ਆ ਬਸ ਇੰਨਾ ਕੁ ਅਜੇ ਪਤਾ ਨਹੀਂ ਨਾ ਕੀ ਚੱਕਰ ਆ ਬਾਈ ਕੀ ਸਿਸਟਮ ਆ ਵੀ ਫਿਰ ਅੱਜ ਫੀਡਰ ਵਾਲੀ ਸ਼ਾਫਟ ਆ ਜਿਹੜੀ ਦੁਬਾਰੇ ਫਿਰ ਮਾਰੀ ਭੰਨ ਕੇ ਆਹ ਦੇਖੋ ਤੁਸੀਂ ਜਮੀ ਟੁੱਟਦੀ ਵੀ ਉੱਥੇ ਤਾਂ ਇੱਥੇ ਤਾਂ ਪੁਲੀ ਚੱਲਦੀ ਆ ਪਹਿਲਾਂ ਤਾਂ ਬੈਲਟਾਂ ਹੈ ਨਾ ਟਾਇਰ ਤੀਆਂ ਮੈਂ ਤਾਂ ਉਧਰ ਬੈਲਟਾਂ ਵੀ ਨਵੀਆਂ ਲਿਆ ਗਿਆ ਦੇਖੋ ਜੋੜਾ ਹੈ ਨਾ ਨਵਾਂ ਲਿਆ ਕੇ ਪਾਤਾ ਤਾ ਥੋੜ੍ਹੇ ਬੜੀਆਂ ਪਾਤੀ ਨੇ ਮੈਂ ਕਿਹਾ ਹੈਡਲ ਲਾ ਲਓ ਭਾਵੇਂ ਬੈਲਟਾਂ ਕਰਕੇ ਹੈ ਨਾ ਬਾਕੀ ਜਿਹੜੇ ਪੁਰਾਣੀਆਂ ਮਸ਼ੀਨਾਂ ਨਾ ਬਾਈ ਮੈਂ ਇੱਕ ਹਿਸਾਬ ਦੇਖਿਆ ਵੀ ਇਹਨਾਂ ਦੇ ਸੈਂਟਰ ਆ ਨਾ ਜਿਹੜੇ ਜਮੀ ਫੀਟਰ 'ਤੇ ਹੈ ਨਾ ਲੈ ਕੇ ਮੰਨ ਲਓ ਫੀਟਰਾਂ 'ਚ ਸਿੱਧਾ ਸੈਂਟਰ ਆ ਸਾਰਾ ਇਹਨਾਂ ਦਾ ਐਂ ਉਹਦੇ ਕਰਕੇ ਮੈਨੂੰ ਲੱਗਦਾ ਵੀ ਆਪਾਂ ਹੈ ਨਾ ਮਾੜੀ ਮੱਕੀ ਦੇਖ ਕੇ ਆਉਣਾ ਮੱਕੀ ਦੇਖੋ ਇੱਧਰ ਜਮੀ ਮਾੜੀ ਮੱਕੀ ਆ ਦੇਖ ਕੇ ਅਸੀਂ ਭਜਾ ਲੈਂਦੇ ਹਾਂ ਬਸ ਭਜਾਉਣ ਕਰਕੇ ਵੀ ਜਿਹੜਾ ਦਿਹਾੜੀ ਦਾ ਨੁਕਸਾਨ ਆ ਹੈ ਨਾ ਇਹ ਹੋ ਜਾਂਦਾ ਬਾਕੀ ਕੋਈ ਦੁੱਖ ਹੈ ਕੋਈ ਐਂ ਨਹੀਂ ਹੈਗਾ ਵੀ ਜਾਂ ਬੈਰਿੰਗ ਟਾਇਟ ਆ ਜਾਂ ਬੈਲਟਾਂ ਹੀ ਟਾਇਟ ਆ ਸਮਝਦੇ ਬਾਹਰ ਆ ਗੱਲ ਮਾੜੀ ਮੱਕੀ ਦੇਖ ਕੇ ਮਸ਼ੀਨ ਨੂੰ ਚੱਕ ਦਿੰਦੇ ਹਾਂ ਵੀ ਹਰਜਾ ਪਰੇ ਹੁਣ ਵੱਢ ਦੂੰਗੇ ਨਵੇੜ ਦੂੰਗੇ ਘੰਟੇ ਕੇ ਸਾਰਾ ਹੀ ਪਰ ਜਿੱਥੇ ਕਹਿੰਦੇ ਮਾਲਕ ਨੇ ਇਹਨਾਂ ਰੱਖਣਾ ਉੱਥੇ ਬਾਈ ਰਹਿਣਾ ਪੈਂਦਾ ਇਹ ਗੱਲ ਮੰਨੀ ਹੋਈ ਆ ਵੀ ਇੱਥੇ ਤਾਂ ਮਾਈ ਰਹਿਣਾ ਪੈਣਾ ਜਿੱਥੇ ਮਾਲਕ ਨੇ ਰੱਖਣਾ ਬਥੇਰਾ ਅੱਜ ਤਾਂ ਮਸ਼ੀਨ ਵੀ ਟਾਈਮ ਗਾ ਚਲਾਈ ਵੀ ਅੱਜ ਤਾਂ ਉਡਾ ਦੇਂਗੇ ਛੱਡਦੇ ਨਹੀਂ ਅੱਜ ਕੰਮ ਵੀ ਇਕੱਠਾ ਹੀ ਤਾਂ ਇੱਕ ਤਾਂ ਆਹ ਖੇਤ ਆ ਇੱਕ ਉਹ ਖੇਤ ਆ ਵਿੱਚ ਨੂੰ ਲੰਬੇ ਜਿਹੇ ਉਹ ਦੋ ਤਿੰਨ ਬਾਕੀ ਇੱਧਰ ਨੂੰ ਤਾਂ 4-5 ਖੇਤ ਉਹ ਪਰਾਂ ਨੂੰ ਜਾ ਕੇ ਇਹਨਾਂ ਦੇ ਨਾਲੇ ਕੰਮ ਵੀ ਬੜੇ ਹੀ ਤੇ ਅੱਜ ਕੋਈ 10 ਵਿਗਿਆਂ ਦਾ ਪਲਾਂਟ ਤਾਂ ਕੋਈ 5 ਦਾ ਤਾਂ ਕੋਈ 6 ਦਾ ਤਾਂ ਐਂ ਤਾਂ ਬਾਕੀ ਹੁਣ ਸ਼ਾਫਟ ਲੈਣ ਗਏ ਹੋਏ ਆ ਮਨੀ ਭੇਜਿਆ ਨਾਲ ਆਪਣੇ ਮੈਰ ਬੱਚੀ ਉਰੇ ਇਹਦਾ ਆਪਣਾ ਮੁੰਡਾ ਸਰਪੰਚ ਆ ਨਾ ਉਹ ਭੇਜਿਆ ਮੈਂ ਕਿਹਾ ਤੂੰ ਸ਼ਾਫਟ ਲਿਆ ਆ ਰਾਤ ਬਾਈ ਮੀਂਹ ਨੇ ਨਾ ਕਣਮਣ ਜੀ ਕਰੀ ਤਾਂ ਰਾਤ ਨੀਂਦ ਬਹੁਤ ਖਰਾਬ ਹੋਈ 12:30 10-11 ਵਜੇ ਤਾਂ ਮਸ਼ੀਨ ਕਢਾਈ ਕੇ ਅਸੀਂ ਗਏ ਹੈ ਨਾ ਘਰੇ ਫਾਰਮ 'ਤੇ ਗਿਆ ਉੱਥੇ ਜਾ ਕੇ ਫਿਰ ਰੋਟੀ ਰੋਟੀ ਖਾਂਦਿਆਂ ਨੂੰ ਉਹੀ 12:00 ਵੱਜ ਗਿਆ ਜਾਨੂੰ ਅੱਖ ਜੀ ਲੱਗੀ ਨੀਂਦ ਜੀ ਆਈ ਜਾਨੂੰ ਮੀਂਹ ਪੈਣ ਲੱਗ ਗਿਆ
ਬਸ ਉਕਣੇ ਭੱਜੇ ਨੱਠੇ ਫਿਰੀ ਗਏ ਤੜਕੇ ਫੇਰ ਉੱਠ ਕੇ ਨਾ ਕਿ ਭੱਜਿਆ ਛੋਟਾ ਟਾਇਰ ਹੈ ਨਾ ਪੈਂਚਰ ਹੋ ਗਿਆ ਤਾਂ ਖੜੀ ਖੜੀ ਦੇ ਰਾਤ ਇਹਦੇ ਕਰਕੇ ਸਟਿੱਪਣੀ ਦੇ ਕੇ ਭੱਜਣਾ ਪਿਆ ਸਾਜਰੇ ਬਸ ਆ ਕੇ ਵੀ ਇੱਥੇ ਚਲਾਈ ਚਲਾਉਣ ਦੇ ਬਾਅਦ ਮਾਲ ਇੱਥੇ ਤੇ ਮੈਂ ਚਲਾ ਕੇ ਮਸ਼ੀਨ ਉੱਧਰ ਮੂੰਹੇ ਕਰਿਆ ਮੈਂ ਚੱਲ ਰੋਟੀ ਰੁਟੀ ਲਿਆਉਣਾ ਜਾ ਕੇ ਮੈਂ ਰਾਤ 'ਚ ਫੇਰ ਫੋਨ ਆ ਗਿਆ ਬਾਈ ਸ਼ਾਰਟ ਫੇਰ ਟੁੱਟ ਗਈ ਮੈਂ ਕਿਹਾ ਯਾਰ ਕੀ ਕਰੀਏ ਹੈ ਨਾ ਜੋ ਕਰਮਾਂ 'ਚ ਲਿਖਿਆ ਵੀ ਹੋਣਾ ਹੀ ਆ ਉਹ ਬਾਕੀ ਇਹ ਨਾ ਕਈ ਮੇਰੇ ਵੀਰ ਕਹਿੰਦਾ ਮੈਂ ਵੀਰ ਦਾ ਨਾ ਕਮੈਂਟ ਦੇਖਿਆ ਕਹਿੰਦਾ ਬਾਈ ਯਾਰ ਜਿਹੜੇ ਆਪਣੇ ਪਿੰਡ ਬਾਅਦ 'ਚ ਬੰਦੇ ਪੰਜਾਬੀ ਮਨੀ ਉਨੀ ਬੰਦੇ ਤੁਸੀਂ ਪੰਜਾਬ ਭੱਜ ਗਏ ਉਹ ਬਾਈ ਭੱਜੇ ਨਹੀਂ ਹੈਗੇ ਉਹ ਬੰਦੇ ਉਹੀ ਹੈ ਇਹਨਾਂ ਨੇ ਤਾਂ ਕਿਆ ਕਰਿਆ ਇੱਕ ਦਿਨ ਗਰਮੀ ਮੰਨਦੇ ਤੇ ਫਾਰਮ ਵਾਲੇ ਅੰਕਲ ਇਹਨਾਂ ਦੇ ਜੀਰੋ ਨੰਬਰ ਮਸ਼ੀਨ ਲਾਤੀ ਤੂੰ ਬਚੀ ਦੇ ਵੀ ਉਹਦੇ ਵੀ ਉਹਦੇ ਕਰਕੇ ਇੱਧਰ ਲੋਕਲ ਜੇ ਲਿਖਣ ਲੱਗ ਗਏ ਬੰਦੇ ਉਹੀ ਆ ਬੰਦਿਆਂ ਦਾ ਨਹੀਂ ਬਾਈ ਬੰਦੇ ਉਹੀ ਆ ਬਸ ਉੱਦਣ ਗੰਜ ਨਿਕਲਣਾ ਕਰਕੇ ਨਾ ਲੋਕਲ ਦੇ ਜੇ ਲੱਗਣ ਲੱਗ ਗਏ ਉਹ ਪਛਾਣ 'ਚ ਨਹੀਂ ਆਉਂਦੇ ਹੈਗੇ ਉਹਦੇ ਕਰਕੇ ਫਰਕ ਜਿਹਾ ਪੈ ਗਿਆ ਬਾਕੀ ਕੰਮ ਵਧੀਆ ਚੱਲੀ ਜਾਂਦਾ ਤਾ ਬਾਕੀ ਐਂ ਵੀ ਮਹਾਰਾਜ ਦੀ ਕਿਰਪਾ ਬਾਈ ਹੈ ਨਾ ਜੋ ਕਰਦਾ ਕਹਿੰਦੇ ਕਿਆ ਪਤਾ ਕੋਈ ਚੰਗੇ ਹੀ ਕਰਦਾ ਹੈ ਨਾ ਇਹ ਤਾਂ ਗੱਲ ਆਪਾਂ ਕਹਿ ਨਹੀਂ ਸਕਦੇ ਹੈ ਨਾ ਵੀ ਯਾਰ ਉਹਨੇ ਸਾਡਾ ਮਾੜਾ ਕਰਤਾ ਅੱਜ ਇਹ ਜਿਹੜੀ ਖੜਤਾ ਪੈਂਦੀ ਹੈ ਨਾ ਕਿਆ ਪਤਾ ਕੋਈ ਚੰਗਾ ਹੀ ਕਰਿਆ ਜਿਹੜਾ ਸਾਡੇ ਨਾਲ ਹੋ ਰਿਹਾ ਇਹ ਨਹੀਂ ਪਤਾ ਮਾਲਕ ਦੇ ਘਰ ਦਾ ਬਾਈ ਕੋਈ ਨਹੀਂ ਹੈ ਨਾ ਪਤਾ ਵੀ ਬਾਅਦ 'ਚ ਕੋਈ ਗੱਲਬਾਤ ਹੋ ਜਾਂਦੀ ਆ ਤਾਂ ਅਗਲਾ ਕਹਿੰਦਾ ਯਾਰ ਉੱਥੇ ਖੇਤ 'ਚ ਕੁਛ ਹੋ ਜਾਂਦਾ ਨਾ 10 ਮਿੰਟ ਲੇਟ ਹੋ ਜਾਂਦੇ ਬਾਕੀ ਐਂ ਵੀ ਜੋ ਲਿਖਿਆ ਕਰਮਾਂ ਦੇ ਵਿੱਚ ਉਹ ਤਾਂ ਹੁਣ ਹੋਣਾ ਹੀ ਹੋਣਾ ਬਾਕੀ ਮੱਕੀ ਹੈਗੀ ਆ ਕਮਜ਼ੋਰ ਜੀ ਉਹ ਅੜਾ ਦਿੰਦੇ ਆ ਤੋਤੇ ਇਹਦੇ ਚੱਕ ਦਿਉ ਫਟਾਫਟ ਇਹਨੂੰ ਬਸ ਨਿਬੇੜ ਦਿਉ ਉਹਦੇ ਚੱਕਰ ਦੇ ਵਿੱਚ ਕੜਤ ਪਾ ਕੇ ਬਹਿ ਜਾਂਦੇ ਹਾਂ ਚਲੋ ਬਾਕੀ ਫੀਟਰ ਛਾਫਟ ਆ ਜਾਵੇ ਹੁਣ ਫਿਰ ਫੀਟਰ ਬਾਈ ਇੱਕ ਚੀਜ਼ ਉਹ ਦੇਖੀ ਹੈ ਨਾ ਕਰਤਾਰ ਵਾਲਿਆਂ ਨੇ ਜਿਹੜੀਆਂ ਮੰਨ ਲਓ ਕਟਰ ਨੂੰ ਹੈ ਨਾ ਘੋੜੀਆਂ ਲਾਈਆਂ ਆਹ ਦੇਖੋ ਇੱਧਰ ਕੋਈ ਟਰਾਲਾ ਨਹੀਂ ਲਿਆਂਦਾ ਕੋਈ ਕੁਛ ਨਹੀਂ ਲਿਆਂਦਾ ਦੋ ਜਿਹੜੀਆਂ ਘੋੜੀਆਂ ਲਾਈਆਂ ਘੋੜੀਆਂ ਛੱਡੀਆਂ ਥੱਲੇ ਇੱਧਰ ਇੱਧਰ ਬਸ ਇਹ ਘੋੜੀਆਂ ਲਾ ਕੇ ਮੈਂ ਕਹਿੰਦਾ ਨਜ਼ਾਰਾ ਲਿਆ ਤਾ ਘੋੜੀਆਂ ਨੇ ਫੀਟਰ ਭੜਕ ਦੇ ਕੇ ਬਾਹਰ ਨਿਕਲ ਗਿਆ ਹੁਣ ਪਾਵਾਂਗੇ ਜਮਾਂ ਹੀ ਉੱਥੇ ਹੀ ਖੜ੍ਹਾ ਫੀਟਰ ਕੋਈ ਚੱਕਣੇ ਦੀ ਲੋੜ ਨਹੀਂ ਕੁਛ ਨਹੀਂ ਥੱਲੇ ਜੈਕ ਲਾਤਾ ਲਾ ਲਿਆ ਬਾਕੀ ਹੁਣ ਸ਼ਾਫਟ ਆ ਰਹੀ ਹੈ ਜੀ ਸ਼ਾਫਟ ਵੀ ਇੱਥੇ ਦੇ ਨਾ ਚਲੋ ਇੰਨਾ ਵੀ ਫਾਇਦਾ ਸਪੇਅਰ ਪਾਰਟ ਆ ਜਿਹੜਾ ਉਹਦੇ ਆਪਾਂ ਨੂੰ 20 ਕਿਲੋਮੀਟਰ ਪੈਂਦੀ ਆ ਦੁਕਾਨ ਬਾਈ ਆਪਣਾ ਸਰਦਾਰੇ ਆ ਉਹ ਵੀ ਦੁਕਾਨ ਵਾਲਾ ਵੀ ਉੱਥੇ ਸਮਾਨ ਜਾ ਕੇ ਭੱਜ ਕੇ ਜਾ ਕੇ ਫੜ ਲਈਦਾ ਬਾਕੀ ਚਲੋ ਆਉਂਦੀ ਹੈ ਸ਼ਾਫਟ ਅੱਜ ਤਾਂ ਸਮਝ ਲਓ ਸਾਰੀ ਉਹ ਦਿਹਾੜੀ ਬਸ ਵੀ ਆਹੀ ਵੱਢਿਆ ਬਸ ਦੋ ਤਿੰਨ ਗੇੜੇ ਇੱਧਰ ਲੱਗਿਆ ਇੱਕ ਦੋ ਤਿੰਨ ਗਾਹ ਲੱਗਿਆ ਇੱਕ ਉਹ ਸਿਰੇ ਜਿਹੇ ਨੂੰ ਲੱਗਿਆ ਬਾਕੀ ਐਂ ਵੀ ਸ਼ਾਫਟ ਆਏ ਤੋਂ ਬਾਅਦ ਫਿਰ ਫਿੱਟ ਕਰਕੇ ਇਹਨਾਂ ਨੂੰ ਕਿਹਾ ਖੇਤ ਵੱਲ ਨੂੰ ਮੈਂ ਕਿਹਾ ਵੀ ਅੱਜ ਰਾਤ ਨੂੰ ਮਸ਼ੀਨ ਰੋਕਣੀ ਨਹੀਂ ਹੈਗੀ ਕਹਿੰਦੇ ਠੀਕ ਹੈ ਸਰਦਾਰ ਜੀ ਨੁਕਸਾਨ ਨਾ ਕਹਿੰਦਾ ਹੋਏ ਜਿੱਕਣਾ ਮਰਜ਼ੀ ਕਹਿੰਦਾ ਸਾਰੀ ਯਾਦ ਵੱਢੀ ਜਾਵੇ ਭਾਵੇਂ ਵੀ ਮੈਂ ਕਿਹਾ ਹੁਣ 2 ਘੰਟੇ ਰੈਸਟ ਕਰਾਂ ਬੱਚੀ ਨੂੰ ਕਿਹਾ ਬੱਚੀ ਉਹ ਟਰੈਕਟਰਾਂ ਥੱਲੇ ਪਿਆ ਮੈਂ ਕਿਹਾ ਤੂੰ ਵੀ ਪੈ ਜਾ ਮੈਂ ਪੈਂਦਾ ਛਤਰੀ 'ਤੇ 2 ਘੰਟੇ ਆਪਾਂ ਹੈ ਨਾ ਪੈਲੀ ਜਾਂ ਉਹਨੂੰ ਸ਼ਾਫਟ ਆ ਜਾਣੀ ਫਿਰ ਚਲੋ ਲੱਗੇ ਜਾਣਾ ਕੰਮ ਹੈ ਨਾ ਫਿਰ ਮਨੀ ਨੂੰ ਵੀ ਦਮ ਦਬਾਉਣਾ ਉਹਨੂੰ ਵੀ ਕਹਿਣਾ ਵੀ ਤੂੰ 2 ਘੰਟੇ ਤੂੰ ਪੈ ਜਾ ਘੰਟਾ 2 ਘੰਟੇ ਮੈਂ ਪੈਂਦਾ ਇੱਕਣੇ ਬਾਈ ਹੈ ਨਾ ਰਲ ਮਿਲ ਕੇ ਜੀ ਜਿਹੜਾ ਹੁਣ ਲੱਗੂ ਰਾਤ ਛੱਲੀ ਛੁੱਲੀ ਦਾ ਬਾਈ ਛੱਡਦੇ ਨਹੀਂ ਹੈ ਨਾ ਉਹਦੇ ਕਿਹੜਾ ਵੀ ਛੱਲੀ ਛੱਡਦਾ ਕਟਰ ਨਜ਼ਾਰੇ ਬੰਨੇ ਪਏ ਕਟਰ ਨੇ ਪਰ ਬਾਬੇ ਦੀ ਕਿਰਪਾ ਚਲੋ ਹੈ ਨਾ ਚਲੋ ਆ ਜਾਵੇ ਸ਼ਾਫਟ ਪਾ ਕੇ ਸ਼ਾਫਟ ਫਿਰ ਚਲਾਉਂਦੇ ਹਾਂ ਮਹਾਰਾਜ ਦਾ ਨਾਮ ਲੈ ਕੇ ਉਹ ਗਲਤੀ ਮਲਤੀ ਹੋਈ ਹੋਵੇ ਹੈ ਨਾ ਉਹਦਾ ਵੀ ਕੀ ਸਕਦੇ ਉਹ ਚੱਲਦੀ ਇੱਕ ਮਸ਼ੀਨ ਉਹਦੇ ਚੱਲਦੀ ਵਿਸ਼ਾਲ ਆ ਵਿਸ਼ਾਲ ਆ ਪਤਾ ਨਹੀਂ ਹੋਰ ਚਿੱਟੀ ਲਾਲ ਜੀ ਆ ਬਾਕੀ ਰਾਹ ਰੂ ਬਾਈ ਇਹੋ ਜਿਹੀਆਂ ਬੁਰਾ ਹਾਲ ਸਵੇਰੇ ਸਾਜਰੇ ਆਹ ਹਾਲ ਦੇਖ ਲਓ ਬਾਈ ਇੱਧਰ ਹੈ ਨਾ ਗਾਰੇ ਦੇ ਵਿੱਚ ਐਨ ਲਿਬੜ ਗਏ ਆਹ ਕੰਡੇ ਵੱਜੇ ਮੈਂ ਦੇਖੋ ਇੱਧਰ ਸਵੇਰੇ ਹੀ ਅੱਜ ਦੇ ਕਿੰਨੇ ਕੰਡੇ ਵੱਜੇ ਆ ਦੇਖੋ ਇੱਧਰ ਆਹ ਵੱਜਿਆ ਕੰਡਾ ਇੱਕ ਬਾਹਰੇ ਕੱਢ ਕੁੱਢ ਲਏ ਬਾਈ ਬਹੁਤ ਇੱਧਰ ਹੱਥ ਸਾਰੇ ਕੰਡਿਆਂ ਨਾਲੇ ਭਰ ਗਿਆ ਦਾ ਦੇ ਸਾਰੇ ਕੰਡੇ ਨੇ ਵਿੱਚੋਂ ਕੱਢੇ ਆ ਉਰੇ ਤੇ ਕੁਛ ਆਹ ਕੱਢੇ ਆ ਦੇ ਕੰਡੇ ਸੂਲਾਂ ਲੈ ਕੇ ਬੜੇ ਕੰਡੇ ਅੱਜ ਤਾਂ ਮਗਰ ਪੈ ਗਏ ਤੇ ਮੇਰੇ ਬਾਕੀ ਇਹ ਨਾ ਕਈ ਵੀਰੇ ਕਮੈਂਟ ਕਰਦੇ ਤੇ ਵੀਡੀਓ ਦੇ ਵਿੱਚ ਵੀ ਬਾਈ ਮੱਕੀ ਦਾ ਝਾੜ ਝੂੜ ਕੀ ਨਿਕਲਦਾ ਬਾਈ ਜਿਹੜਾ ਮੱਕੀ ਦਾ ਝਾੜ ਆ ਇਸ ਟਾਈਮ ਫਲਾ ਲਓ ਜਿਵੇਂ ਇਹੋ ਜਿਹੀ ਮੱਕੀ ਆ ਨਾ ਜਿਵੇਂ ਸੁੱਕੀ ਆ ਦੇਖੋ ਜਿਵੇਂ ਟਾਂਡਾ ਵੀ ਜਾਨੀ 70-74 ਬੀਜ ਆ ਉਰੇ 70-74 ਬੀਜ ਆ ਨਾ ਆਪਣੇ ਤਾਂ ਚਲੋ 35 ਦੇ ਹੁੰਦੇ ਆ 91-08 99-99 ਇਹੋ ਜਿਹੇ ਬੀਜ ਹੁੰਦੇ ਆ ਨਾ ਉਰੇ ਇਹ ਜ਼ਿਆਦਾਤਰ ਤਾਂ 70-74 ਦੀ ਉਹ ਰਿਪੋਰਟ ਸੁਣੀ ਹੈ ਜਿਹਨੂੰ ਪੁੱਛੀ ਦਾ ਕਿਹੜਾ ਬੀਜ ਆ 70-74 ਜਿਹਨੂੰ ਪੁੱਛੇ 70-74 ਬਾਕੀ ਜਿਹੜਾ ਹਾਈਬ੍ਰਿਡਾਂ ਬਾਈ ਉਹ ਵੀ ਵੱਢਾਂਗੇ ਨਾ ਹਾਈਬ੍ਰਿਡ ਬੀਜ ਜਿਹੜੇ ਲਾਏ ਤੇ ਉਹ ਤਾਂ ਬਾਈ ਛੱਲੀ ਪਈ ਹੋ ਨਹੀਂ ਉਹਨੂੰ ਟਾਂਡਾ ਹੀ ਰਹਿ ਗਿਆ ਇਕੱਲਾ ਜਿਵੇਂ ਬਾਜਰਾ ਹੁੰਦਾ ਨਾ ਆਪਣੇ ਐਂ ਉਹ ਰਹਿ ਗਿਆ ਉਹ ਤਾਂ ਉਹਨੂੰ ਛੱਲੀ ਉਹ ਨਹੀਂ ਪਈ ਹੈਗੀ ਬਾਕੀ ਜਿਹੜਾ 70-74 ਬੀਜ ਆ ਇਹਦਾ ਨਿਕਲੀ ਜਾਂਦਾ ਬਾਈ 10-11-12 ਐਂ ਝਾੜ ਨਿਕਲੀ ਜਾਂਦਾ ਨਾ ਬਾਕੀ ਸੇਵਾ 'ਤੇ ਆ ਜਿਵੇਂ ਹੁਣ ਆਹ ਮੱਕੀ ਆ ਬਾਈ ਦੀ ਹੁਣ ਇਹਦੇ ਆਹ ਤੁਸੀਂ ਆਹ ਇੱਕ ਇੱਥੇ ਆਹ ਵੱਢੀ ਆ ਇੱਕ ਆਹ ਜਿੰਨੀ ਕੁ ਵੱਢੀ ਇਹਦੇ ਵਿੱਚੋਂ ਹੈ ਨਾ
एक ट्राली गई है ना, मान लो दो टैंक गए हैं अजे भी, मान लो तुम हिसाब ला लो बिघा डेढ़ दो ढाई बिघे वड्डे गए, दो टैंक गए हैं अजे, बाकी झाड़ भाई इन्ना ही है ना, दस ग्यारह की औसत आई जाती है, बाकी इन्हों हम है ना अपनी जरा मासरी का अपन उत्थे पता लग्या फार्म पर उन्होंने मक्की जी उन्हों की वधिया है ना औसत आई है, जिनी सोचते थे चाली पंताली क्वंटल कहते भी मक्की निकलूगी ले दी, पर थोड़ी जी घट गई निकले चा सैंती अठत्ती क्वंटल झाड़ निकलिया, बाकी उन्होंने भी हम आप अज वढ़ के इधर सलाह थी भी अज की दिहाड़ी उन्हें ठोक के ला के है ना फिर फार्म जाके बड़ीए, फिर उन्होंने अंकल उन्हों का बेड़ा भरे जाइए मक्की गल, चलो फिर आले दुआले है ना भी अपना करी जावे कम, पर सूत नहीं आया है। चलो ठीक है भाई जी, अज की वीडियो अपनी इतने तक करती, हूँ मिलते हैं किसी अगली वीडियो, नैट भाई घट मिलता, वीडियो थोड़ी छोटी छेती पै जाती है ना, थैंक यू जी।